हेलो, मेरा नाम चौधरी रजिंदर निजर है। तो मैं पंडोरी निजर का जट है। चौधरी जड़ा जटा का तखलस है, जिदा खतरिया का ते बाणिए होए सास दुए होए होर कौम भाटिया होए, इन्हों का लाला हैगा। सतगुरु नानक देव जी लाले सन, खतरी सन। ये आए सी शैतान खतरिया के, जिन्हों के वेदा का बड़ा गुमान सीगा ते लालच सीगा। इन्हों की रोटी चू खून निकलता सीगा ते लालो की रोटी चू दुध निकलिया सीगा। ये उन्हां खतरियां चू आए सीगे, उन्हां नूं दसण लई वी इस सीधे राह पवो ते लालच ना करो। जिन्हां खतरिए ने नहीं लालच किया सीगा, वह फिर सतगुरु बने सीगे। इत्थे मैं कर रहा हाँ सतगुरु अमरदेव जी के श्लोक, तो इन्हों की जड़ी हैगी शिक्षा। ये समझने लिए तुहानू उन्हां दा दसना चाहिए भी दर्जा की सीगा, उन्हां दा सिक्खी च वो किस लिए आए सीगे। जिहड़ी सिक्खी हैगी एक स्पैशलाइज सबजैक्ट हैगा, तो वो दा हैगा इत्थे ट्रिनिटी हैगी जिहड़ी कि तुहानू मिल जाएगी मेरे डिस्क्रिप्शन। ये है जाता दे लोग, कोई जट होया कोई चूड़ा कोई चमार, जेडे ब्रह्म के बेटे है ना, जेडे अपनी जात नहीं छुपाते, जिन्हें कोई शर्म हैगी धर्म कर सकते हैं। उन्होंने आए ये आए फिर सतगुरु अंगद देव जी ने। सतगुरु अंगद देव जी ने उन्होंने होमे जाति की होमे भन्नी, उन्होंने कहा भी एक जरा असली प्यो हैगा वो पार ब्रह्म हैगा। आ जड़ी चीज ना ब्रह्मा दी है ना, ये हैगा कच्चा प्यो, पक्का प्यो जड़ा हैगा साडा पार ब्रह्म हैगा। जिन्ना चिर कच्ची हेठ नहीं होंगी पक्की हेठ नहीं बनती, इसलिए जिन्ना चिर तुसीं ब्रह्मा के बेटे नहीं बनते पार ब्रह्म दे नहीं बन सकते। ब्रह्म के बेटे जिदा हुंदा ना कणक का दाना हुंदा, कणक का दाना नजर आउंदा हैगा, पर जदों कणक के दाने नूं तुसीं बीज दिंदे आ जमीन च उदों कणक का पौधा निकल आता। कणक के पौधे में पता होंगे भी यह कणक का दाने तो बनया है, इसलिए जड़ा है रूह की पछाण नहीं हैगी। रूह की पछाण नहीं हैगी, रूह की पछाण है जिसम नाल हैगी। ये है जड़ा ना दाना हैगा, इनू तुसी बिच होमे के दाने बिच पाना है, तो ये पौधा बनाना है कणक का जड़ा कि फल लियावे। कणक के दाने ने नहीं फल लिया, जदों तक वह बीज वह मिट्टी च नहीं, वह मिट्टी च नहीं रुलता। इनू कहिंदे दवीजा, आप मरिया, यानी कि जीवंदा मरिया। जीवंदा है वह अपने पौधे के हिसाब न, कणक का पौधा जो देखोगे तुम पता भी कणक के बीज बीच भी निकलिया है। इस करके पछाण वो फिर कणक की इम्प्लिसिट हो जाती दाने की, तो जड़ी होंगी वो रूहानी है जो पौधा वह एक्सप्लिसिट हो जाता है, यानी कि सारे नज़र आता है, भगत बन जाता है। इतने फिर उन्होंने पौधा बनाया, उन्होंने होमी का जोड़ा दाना से वह बीज के उन्होंने कहा अकाल पुरख का पौधा बन के तो तुम फल लियाओ। तो तपे मोहरे से तपे तो हटा के उन्होंने कहा पार ब्रह्म तो सारिया मिलिए चीजें, पार ब्रह्म का समा है। फिर जो सुरती आई तो उन्होंने सतगुरु अमरदेव जी के हाथ फड़ाए, तो वह नवी नवी बालड़िया नवे नवे सुरती आए, वो कहते भी माया वाल ना जाओ, पार ब्रह्म की माया डुप्टो, यानी कि उन्हें दुबधा पड़ने दुबधा है इस पास ना जाओ इस पास जाओ, दो पास का है बजा हो दो पास के बजे दुबधा दुबधा कहते हैं। फिर वो जड़े गुरमुख बन गए, वो फिर नाम जपते ने, शीतल उन्हें सुभा हो जाता, उन्होंने कोई जोश वगैरह नहीं। आ जड़ा बड़ा चम जोशीला है, अपनियां सिफतां पालदा हैगा। इहनूं कहिंदे सनमुख, बेमुख सनमुख
ਗੁਰਮੁਖ ਇਹ ਸੰਤ ਹੈਗੇ ਨੇ, ਨਿਮਰੇ ਸੰਤ ਜਿੱਦਾਂ ਹੈਗੇ ਨੇ, ਤੇ ਇਹਨਾਂ ਦਾ ਉਲਟ ਹੈਗਾ ਜਿਹੜਾ, ਜਿਹੜੇ ਹੈਗੇ ਅੱਤਵਾਦੀ ਥੱਲੇ, ਫਿਰ ਮਨਮੁਖ ਤੇ ਕੁੜਿਆਰ, ਇਹ ਇਹਨਾਂ ਦੇ ਉਲਟ ਹੈਗੇ ਨੇ। ਤੇ ਇਹ ਮੈਂ ਕਰ ਰਿਹਾ ਸਤਿਗੁਰੂ ਅਮਰਦੇਵ ਜੀ ਦੇ ਸਲੋਕ, ਜਿਹੜੇ ਕਿ ਦੁਬਿਧਾ ਨੂੰ ਨਾਸ਼ ਕਰਦੇ ਨੇ, ਯਾਨੀ ਕਿ ਇਹਦੇ ਆਪਣੀ ਦੁਨਿਆਵੀ ਮਾਇਆ ਵੱਲ ਨਾ ਜਾਓ, ਉਹਦਾ ਹਾਰ ਨਾ ਪਾਓ। ਵੱਡੇ ਵੱਡੇ ਮਕਾਨ ਜਿੱਦਾਂ ਉਹ ਦੀਵਾਨ ਦਾ ਸੀਗਾ ਚੇਤੇ, ਭਾਈ ਲਾਲੋ ਜੀ ਆਪਣੀ ਝੌਂਪੜੀ 'ਚ, ਉਹਦੇ 'ਚ ਦੁੱਧ ਨਿਕਲਿਆ ਅਤੇ ਉਹਦੇ 'ਚ ਖੂਨ ਨਿਕਲਿਆ, ਵੀ ਖੂਨ ਨਾ ਪੀਵੋ ਲੋਕਾਂ ਦਾ, ਇਹ ਖੂਨ ਪੀਣਾ ਹੈਗਾ ਦੁੱਧ ਦਾ। ਜਿੰਨਾ ਚਿਰ ਤੁਹਾਡਾ ਇਹ ਹੈਗਾ ਹਰਿਮੰਦਰ, ਹਰਿਮੰਦਰ 'ਚ ਜੇ ਤੁਸੀਂ ਲੋਕਾਂ ਦਾ ਲੋਭ ਰੱਥ ਹੈਗਾ ਤੁਹਾਡੇ ਅੰਦਰ, ਤਦ ਇਹ ਪਵਿੱਤਰ ਨਹੀਂ ਹੈਗਾ, ਪਲੀਤ ਹੈਗਾ। ਜਿੰਨਾ ਚਿਰ ਇਹ ਪਵਿੱਤਰ ਨਹੀਂ ਹੁੰਦਾ ਤੁਹਾਡੇ 'ਚ ਅੰਦਰ, ਹਰ ਨਹੀਂ ਆ ਕੇ ਬਹਿ ਸਕਦਾ, ਸ਼ੈਤਾਨ ਬੈਠਾ ਹੈਗਾ। ਸ਼ੈਤਾਨ ਨੂੰ ਕੱਢੋਗੇ ਤੇ ਹਰ ਅੰਦਰ ਆਏਗਾ, ਜਦੋਂ ਹਰ ਅੰਦਰ ਆਇਆ ਤੇ ਇਹ ਹਰਿਮੰਦਰ ਬਣਦਾ ਹੈਗਾ। ਹਰਿਮੰਦਰ ਉਹ ਜਿੱਥੋਂ ਹਰ ਜਾਤਾ, ਤੇ ਇਹਦੇ 'ਚ ਅਸੀਂ ਗੁਣ ਕਿਹਦੇ ਗਾਉਣੇ ਨੇ, ਹਰ ਦੇ ਗੁਣ ਤਾਂ ਗਾਓ, ਹਰ ਦੇ ਮਨ ਜਨ ਵਸਾਇਆ, ਹਰੀ ਦੇ ਨਹੀਂ। ਹਰੀ ਓਮ ਸ਼ਾਂਤੀ ਜਿਹੜਾ ਹੈਗਾ ਹਿੰਦੂਆਂ ਦਾ ਹੈਗਾ, ਉਹ ਹੈਗਾ ਨਾ ਹਰੀ ਓਮ ਸ਼ਾਂਤੀ ਤੋਂ ਹਰ ਇੱਕ ਓਂਕਾਰ ਬਣਿਆ ਹੈਗਾ। ਆਹ ਬੋਧੀ ਜਿਹੜੀ ਇਕੱਠ ਦਿੱਤੀ ਬੋਧੀ ਨੇ, ਇਹ ਚੌਥੇ ਸਤਿਗੁਰੂ ਦੀ ਦਿੱਤੀ ਹੁੰਦੀ ਜੀ। ਮਾਤਾ ਪਿਤਾ ਤੇ ਪੰਡਿਤ ਤਿੰਨ ਗੁਰੂ, ਤੇ ਚੌਥਾ ਗੁਰੂ ਹੈਗਾ ਸਤਿਗੁਰੂ, ਇਹ ਸਤਿਗੁਰੂ ਦੀ ਬਾਣੀ ਹੈਗੀ। ਤੇ ਆਪਾਂ ਨੇ ਹਰ ਇੱਕ ਸਤਿਗੁਰੂ ਹੁੰਦਾ ਪੁੱਤਰ ਹੁੰਦਾ ਅਕਾਲ ਪੁਰਖ ਦਾ, ਤੇ ਉਹਨੂੰ ਪਹਿਲਾ ਜਿਹੜਾ ਸਤਿਗੁਰੂ ਸੀ ਜੀਜੇ ਦਾ ਆਇਆ ਸੀ, ਉਹ ਦੱਸ ਗਿਆ ਵੀ ਕਿੱਦਾਂ ਕਰਨਾ ਹੈਗਾ। ਇਹ ਹੈਗਾ ਜੌਨ ਦੀ ਬਾਪਟਿਸਟ, ਜਿਹਨੇ ਕਿ ਲੋਕਾਂ ਨੂੰ ਆਪਣੇ ਪਿਓ ਦਾ ਬਣਾਇਆ, ਬ੍ਰਹਮ ਦਾ ਬੇਟਾ ਬਣਾਇਆ। ਉਹਨਾਂ ਨੇ ਫਿਰ ਆ ਦਰਵਾਜ਼ਾ ਜਿਹੜਾ ਭੀੜੀ ਗਲੀ ਹੈਗੀ ਨਾ, ਨਿਆਰਾ ਆਦਮੀ ਨੂੰ ਨਿਆਰਾ ਹੋਣਾ ਪੈਂਦਾ, ਨਿਆਰਾ ਹੋ ਕੇ ਤਾਂ ਅੰਦਰ ਗਿਆ। ਇੱਥੇ ਫਿਰ ਹੈਗਾ ਨਾਨਕ ਦੇ ਜੀਜ਼ ਇੱਥੇ ਬੈਠੇ ਨੇ, ਟਰੂ ਵਾਈਨ, ਇੱਥੇ ਗ੍ਰਾਫਟ ਕਰਨਾ ਉਹਨਾਂ ਨਾਲ ਤੁਸੀਂ, ਉਹ ਤਾਂ ਤੁਹਾਨੂੰ ਫਿਰ ਜਿਹੜੀ ਰੂਹਾਨੀ ਖੁਰਾਕ ਉਹ ਦੇਣਗੇ, ਫਿਰ ਤੁਸੀਂ ਉਹਨੂੰ ਹਜ਼ਮ ਕਰਕੇ ਤੇ ਫਿਰ ਲੋਕਾਂ ਨੂੰ ਦੱਸਣਾ ਹੈਗਾ ਵੀ ਕੀ ਮਤਲਬ ਹੈਗਾ, ਕੀ ਕਹਿੰਦੇ ਨੇ। ਉਹ ਕਹਿੰਦੇ ਡਰਿੰਕਿੰਗ ਦੀ ਬਲੱਡ ਆਫ ਕ੍ਰਾਈਸਟ, ਈਟਿੰਗ ਦੀ ਫਲੈਸ਼ ਆਫ ਜੀਜ਼ਸ, ਉਹਨੂੰ ਲਿਸਨ ਕਰਨਾ ਜੋ ਵੀ ਕਿਹਾ ਉਹਨੇ ਕੰਨਾਂ ਨਾਲ ਸੁਣਨਾ ਹੈਗਾ। ਪਹਿਲਾ ਸਤਿਗੁਰੂ ਜਿਹੜਾ ਸੀਗਾ ਜੀਜ਼ ਸੀ, ਜਿੰਨਾ ਚਿਰ ਪਹਿਲੇ ਸਤਿਗੁਰੂ ਦੀ ਬਾਣੀ ਨਹੀਂ ਸਮਝ ਆਉਂਦੀ, ਦੂਜੇ ਦੀ ਬਾਣੀ ਔਖੀ ਹੈਗੀ, ਉਹ ਫਿਰ ਸਮਝ ਆਏਗੀ ਬੜੇ ਆਸਾਨੀ ਨਾਲ। ਤੇ ਮੈਂ ਕ੍ਰਿਸਚੀਅਨ ਨਹੀਂ ਹੈਗਾ, ਨਾ ਬਣਾਉਂਦਾ ਕਿਸੇ ਨੂੰ, ਤੇ ਇਹਦੇ ਤੁਸੀਂ ਅੰਤਰ ਸਤਿਗੁਰੂ ਰਾਧੀਏ ਜੀਵਾ ਜਪੇ ਨਾਮ, ਸਤਿਗੁਰੂ ਨੂੰ ਕ੍ਰਾਈਸਟ ਕਹੀਦਾ। ਨੋ ਕ੍ਰਾਈਸਟ ਇਨ ਯੂਰ ਹਾਰਟ, ਨੋ ਗੋਸਪਲ ਬਟ ਡੈਡ ਲੈਟਰਸ। ਤੇ ਇੱਥੇ ਲੋਕ ਸੁਣ ਲਓ, ਮੈਂ ਕਰਨ ਲੱਗਾ ਹੈਗਾ ਸ਼ਲੋਕ ਮਹੱਲਾ ਤੀਜਾ, ਸਤਿਗੁਰੂ ਅਮਰਦੇਵ ਜੀ ਦੇ। ਸਤਿਗੁਰੂ ਹੈਗੇ, ਗੁਰੂ ਨਹੀਂ ਹੈ, ਗੁਰੂ ਹੁੰਦਾ ਮਾਤਾ ਪਿਤਾ ਤੇ ਪੰਡਿਤ, ਇਹ ਗੁਰੂ ਹੁੰਦੇ ਤਿੰਨ। ਗੁਰੂ ਹੈ ਜਗਤ, ਗੁਰੂ ਹੈ ਗੁਰੂ ਹੈ ਬਾਹਮਣ, ਗੁਰੂ ਹੈ ਜਗਤ ਕਾ, ਭਗਤਨ ਕਾ ਨਾਹੀ। ਭਗਤਨ ਕਿਤੇ ਨਹੀਂ ਗੁਰੂ ਹੁੰਦਾ ਕੋਈ, ਉਹਨਾਂ ਦਾ ਸਤਿਗੁਰੂ ਹੁੰਦਾ ਹੈਗਾ ਅੰਦਰ ਬੈਠਾ ਹੋਇਆ। ਸੂਹੇ ਵੇਸ਼ ਕਾਮਨ, ਇਸਤਰੀ ਜਿਹੜੀ ਹੈਗੀ ਸੂਹੇ ਚਮਕੀਲੇ, ਜਾਣੀ ਬਹੁਤ ਸੋਹਣੇ ਸੋਹਣੇ, ਵੇਸ਼ ਕਾਮਨੀ ਕੁਲਖਣੀ, ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ। ਉਹ ਕੁਲਖਣੀ ਹੈਗੀ ਬਦਨਾਮ ਹੈਗੀ, ਜਾਣੀ ਉਹਦੇ ਉਹਦਾ ਜਿਹੜਾ ਚਾਲ ਚੱਲਣ ਚੰਗਾ ਨਹੀਂ ਹੈਗਾ। ਉਹ ਜਿਹੜੀ ਹੈਗੀ ਆਪਣੇ ਪਿਰ ਨੂੰ, ਆਪਣੇ ਜਿਹੜਾ ਪਿਤਾ ਹੈਗਾ ਉਹਨੂੰ ਛੱਡ ਕੇ ਤੇ ਦੂਇਆਂ ਦੇ ਮਗਰ ਦੌੜੀ ਫਿਰਦੀ ਹੈਗੀ। ਇਹ ਹੈਗਾ ਸਾਡਾ ਪਿਤਾ ਜਿਹੜਾ ਹੈਗਾ ਪਾਰ ਬ੍ਰਹਮ ਹੈਗਾ, ਪਾਰ ਬ੍ਰਹਮ ਨੂੰ ਛੱਡ ਕੇ ਤੇ ਤੁਰੇ ਫਿਰਦੇ ਨੇ, ਕੋਈ ਰਾਧਾ ਸਵਾਮੀ ਦੇ ਮਗਰ, ਕੋਈ ਰਾਮ ਰਹੀਮ ਦੇ। ਇਹ ਹੈਗੇ ਪਰ ਪੁਰਖ, ਇਹ ਪੁਰਖਾਂ ਤੋਂ ਨਹੀਂ ਮਿਲਦਾ ਨਾਮ, ਨਾਮ ਤੁਰ ਕੀ ਬਣੇਗੀ, ਤੁਰੋਂ ਹੀ ਮਿਲੇਗੀ ਤੁਹਾਨੂੰ, ਉਹਦੇ ਤੋਂ ਮਿਲੇਗੀ, ਹੋਰ ਕਿਸੇ ਤੋਂ ਨਹੀਂ ਮਿਲਦੀ। ਜਿਹੜੇ ਲਿਖ ਗਏ ਨੇ ਜੋ ਸਤਿਗੁਰੂ ਨਾਨਕ ਦੇਵ ਜੀ, ਜਿਹੜਾ ਉਹਨਾਂ ਨੇ ਸਤਿਗੁਰੂ ਅਰਜਨ ਦੇਵ ਜੀ ਨੇ ਬੀੜ ਲਿਖੀ ਸੀਗੀ, ਉਹ ਕਰਤਾਰਪੁਰੀ ਬੀੜ ਜਿਹੜੇ ਸੀਗੇ ਨਾ ਖੱਤਰੀ, ਇਹਨਾਂ ਦੇ ਹੱਥ ਆ ਗਈ ਤਾਂ ਉਹਨਾਂ ਨੇ 200 ਸਫ਼ੇ ਉਹਦੇ ਸਾਫ਼ ਕਰ ਦਿੱਤੇ,
ਤੇ ਰੁਸਾਂ ਉਹਦੇ ਨਾਲ ਕਈ ਜਗ੍ਹਾ ਉਹਨਾਂ ਨੇ ਆਪਣੇ ਗਲਤੀਆਂ ਕੀਤੀਆਂ ਨੇ, ਇਹ ਕਈ ਉਹਨਾਂ ਨੇ ਵਿੱਚ ਸਲੋਕ ਉਹਨਾਂ ਨੇ ਮਿਟਾ ਦਿੱਤੇ ਨੇ। ਇਹ ਅੱਤਖਾਰੀ ਭੀੜ ਹੈਗੀ ਜਿਹੜੀ ਪੜ੍ਹਦੇ ਆ ਤੁਸੀਂ ਹੁਣ ਗੁਰਦੁਆਰੇ ਅੱਜ, ਜਿਹੜੀ ਭਾਈ ਬੰਨੂ ਦੀ ਭੀੜ ਹੈਗੀ ਉਹ ਸਮੁੱਚੀ ਭੀੜ ਹੈਗੀ, ਉਹਨੂੰ ਪੜ੍ਹੋ ਅਤੇ ਉੱਥੋਂ ਪਤਾ ਲੱਗੇਗਾ ਅਸਲ ਚੀਜ਼ ਕੀ ਹੈਗੀ। ਇਹ ਨਕਲ ਹੈਗੀ ਜਿਹੜੀ ਭੀੜ ਪੜ੍ਹਦੇ ਆ ਤੁਸੀਂ। ਉਸ ਸੀਲ ਨਾ ਸੰਜਮ, ਉਹ ਉੱਦਾਂ ਦੀ ਜਿਹੜੀ ਤੀਵੀ ਹੈਗੀ, ਜਿਹੜੀ ਚਤਰ ਚਲਾਕ ਹੈਗੀ, ਇਹ ਕਹਿੰਦੇ ਜਿਹੜੇ ਨੇ ਇਹ ਇਹਨਾਂ ਦੇ ਬਾਰੇ ਹੈਗਾ ਨਾ, ਜਿਹੜੀ ਤੀਵੀ ਚਤਰ ਚਲਾਕ, ਇਹ ਹੈਗਾ ਬੇਮੁੱਖ, ਇਹ ਹੈਗੀ ਚਤਰ ਚਲਾਕ, ਇਹ ਜਿਹੜੀ ਹੈਗੀ ਇਹ ਪੈਸੇ ਦੀ ਖਾਤਰ ਚੂਹੇ ਕੱਪੜੇ ਦੇ ਰੇਸ਼ਮੀ ਕੱਪੜੇ ਸਭ ਪਾਉਣੇ ਲੋਕਾਂ ਦੇ ਉੱਪਰ, ਜਿੱਦਾਂ ਉਹ ਦੀਵਾਨ ਸੀਗਾ ਅਤੇ ਉਹਦੀ ਰੋਟੀ ਨਿਕਲੀ, ਖੂਨ ਨਿਕਲਿਆ, ਅਤੇ ਭਾਈ ਲਾਲੋ ਜੀ ਦੇ ਕੱਪੜੇ ਕੁਛ ਨਹੀਂ ਹੁੰਦੇ ਸੀ, ਉਹਨਾਂ 'ਚ ਦੁੱਧ ਨਿਕਲਿਆ। ਇਹ ਹੈਗੇ ਜਿਹੜੇ ਕੰਮ ਨੇ, ਇਹਨੂੰ ਕਹਿੰਦੇ ਇਹ ਹੈਗੀ ਜਿਹੜੀ ਪਰਪੁਰਖ ਉਹਨਾਂ ਕੋਲ ਜਾਂਦੀ ਹੈਗੀ, ਜਿੱਦਾਂ ਜਿਹੜੇ ਰਾਧਾ ਸਵਾਮੀ ਦੇ ਮਗਰ ਚੇਲੇ ਲੱਗੇ ਹੋਏ, ਅਤੇ ਉਹਦਾ ਚੇਲਾ ਹੁੰਦਾ ਜਿਹੜਾ ਅੰਨਾ ਹੋਵੇ, ਜੋ ਜੋ ਉਹਦਾ ਉਸਤਾਦ ਕਹਿੰਦਾ ਉਹੀ ਕਰਦਾ ਹੈਗਾ। ਅਸੀਂ ਉਹ ਨਹੀਂ, ਅੰਨੇ ਨਹੀਂ ਹੈਗੇ, ਅਸੀਂ ਸੁਜਾਖੇ ਸਾਨੂੰ ਦਿੱਤੀ, ਸਾਨੂੰ ਗਿਆਨ ਦਿੱਤਾ ਹੈਗਾ ਅੱਖਾਂ 'ਚ। ਉਸ ਸੀਲ ਨਾ ਸੰਜਮ, ਉਹਦੇ ਕੋਲ ਸੀਲ ਯਾਨੀ ਕਿ ਉਹਦੇ ਕੋਲ ਸਹਿਜ ਸੁਭਾਅ ਹੈ ਨਹੀਂ ਗਾ, ਉਹ ਜੋਸ਼ੀਲੀ ਹੈਗੀ। ਨਾ ਸੀਲ ਨਾ ਸੰਜਮ, ਨਾ ਉਹਨੂੰ ਤਰੀਕਾ ਹੁੰਦਾ ਹੈਗਾ ਕਿੱਦਾਂ, ਉਹ ਲੌਜੀਕਲੀ ਆਪ ਮੁੱਖ ਬੋਲਦਾ ਹੈਗਾ, ਮਨਮੁੱਖ ਸਦਾ ਝੂਠ ਬੋਲੇ ਮਨਮੁੱਖ ਕਰਮ ਖੁਆਰ, ਸਦਾ ਉਹ ਝੂਠ ਬੋਲਦਾ ਹੈਗਾ ਮਨਮੁੱਖ ਜਿਹੜਾ ਹੈਗਾ, ਅਤੇ ਉਹਦੇ ਜਿਹੜੇ ਕਰਮ ਹੈਗੇ ਨੇ ਉਹਨੂੰ ਖੁਆਰ ਕਰਦੇ ਨੇ। ਕਿਉਂ? ਉਹ ਇੱਕ ਵਾਰੀ ਝੂਠ ਬੋਲੇ ਇੱਕ ਨੂੰ ਠੱਗ ਲਊਗਾ, ਦੂਜੇ ਵਾਰੀ ਉਹ ਜਿਹੜਾ ਦੂਜਿਆਂ ਨੂੰ ਦੱਸੂਗਾ ਵੀ ਉਹ ਤਾਂ ਠੱਗ ਹੈਗਾ, ਉਹ ਲਾਕੀ ਸਾਰੇ ਲੋਕ ਉਹਨੂੰ ਫਿਰ ਬਚਣਗੇ ਉਹਦੇ ਤੋਂ, ਉਹ ਫਿਰ ਖੁਆਰ ਹੁੰਦਾ ਹੈਗਾ। ਜੇ ਤੁਸੀਂ ਸੱਚੇ ਬੋਲੋ ਸਾਰੇ ਕਹਿਣਗੇ ਉਹ ਸੱਚਾ ਆਦਮੀ ਹੈਗਾ, ਉਹ ਠੱਗਦਾ ਨਹੀਂ ਕਿਸੇ ਨੂੰ, ਉਹਦੇ ਕੋਲ ਫਿਰ ਲੋਕ ਜਾਂਦੇ ਨੇ। ਉਹਨਾਂ ਨੂੰ ਸੱਚਿਆਂ ਦੀ ਬਹੁਤ ਜ਼ਰੂਰਤ ਹੈਗੀ ਇਸ ਦੁਨੀਆਂ 'ਚ, ਜਿੱਥੇ ਵੀ ਜਾਓ ਲੋਕ ਠੱਗੋ ਠੱਗੀ ਚੱਲਦੀ ਹੈਗੀ। ਜਿਸ ਪੂਰਬ ਹੋਵੇ ਲਿਖਿਆ, ਕਹਿੰਦੇ ਜਿਹਦੇ ਕਿਸਮਤ 'ਚ ਲਿਖਿਆ ਹੋਵੇ, ਤਿਸ ਸਤਿਗੁਰੂ ਮਿਲੇ ਬਤਾਰ, ਉਹਨੂੰ ਸਤਿਗੁਰੂ ਮਿਲਦਾ ਹੈਗਾ। ਸਤਿਗੁਰੂ ਕਿੱਥੇ ਹੈਗਾ? ਅੰਦਰ ਹੈਗਾ, ਇਹ ਹਰਿਮੰਦਰ ਹੈਗਾ, ਲੋਭ ਰਥ ਹੈ ਨਹੀਂ ਗਾ ਇਹਦੇ 'ਚ, ਹਰ ਵਸਦਾ ਅਤੇ ਅੰਦਰ ਇਹਦਾ ਪੁਜਾਰੀ ਜਿਹੜਾ ਹੈਗਾ ਉਹ ਹੈਗਾ ਸਤਿਗੁਰੂ, ਉਹਨੂੰ ਕਹੀਦਾ ਕ੍ਰਾਈਸਟ। ਨੋ ਕ੍ਰਾਈਸਟ ਇਨ ਯੋਰ ਹਾਰਟ, ਨੋ ਗੋਸਪਲ। ਸਤਿਗੁਰੂ ਦੋ ਅਰਫ ਹੈਗੇ ਨਾ, ਸੱਤ ਅਤੇ ਗੁਰ। ਉਹ ਆਦਮੀ ਜਿਹੜਾ ਸੱਤ ਸੱਤ ਦੇ ਗੁਰ ਜਾਣਦਾ, ਗੁਰ ਕੀ ਹੈਗੇ? ਲੋਜੀਕਲ ਰੀਜ਼ਨਿੰਗ, ਢੰਗ ਨਾਲ ਬੋਲਣਾ, ਬੇਢੰਗੇ ਨੂੰ ਉਹ ਨਹੀਂ ਹੈਗਾ ਢੰਗ ਨਾਲ ਬੋਲਣਾ, ਜਿਹੜਾ ਉਹਨੂੰ ਲੋਜੀਕਲ ਰੀਜ਼ਨਿੰਗ ਕਹਿੰਦੇ ਨੇ। ਉਹਦਾ ਐਂਡ ਪ੍ਰੋਡਕਟ ਲੋਗੋ ਹੈਗਾ, ਲੋਗੋ ਹੈਗਾ ਉਹਦਾ ਨਾਂ। ਸੁਭਾ ਵੇਸ਼ ਸਭ ਉਤਾਰ ਉਤਾਰੇ, ਧਰੇ ਘਰ ਧਰੇ ਗੱਲ, ਪੈਰੇ ਖਿਮਾ ਸ਼ਿੰਗਾਰ। ਉਹ ਜਿਹੜਾ ਸੁਭਾ ਰੰਗ ਜਿਹੜਾ ਸੀਗਾ ਕਿ ਰਾਜ ਕਰਦਾ ਆਦਮੀ, ਦੂਇਆਂ 'ਤੇ ਹੁਕਮ ਚਲਾਉਣਾ ਅਤੇ ਉਹਨਾਂ ਨੂੰ ਥੱਲੇ ਰੱਖਣਾ, ਤੁਸੀਂ ਇਹ ਕਲਯੁੱਗ 'ਚ ਹਰ ਇੱਕ ਨੇ ਆਪਣਾ ਹਿਸਾਬ ਕਿਤਾਬ ਖੁਦ ਦੇਣਾ ਹੈਗਾ। ਆਹ ਜਿਹੜਾ ਹੈਗਾ ਰਾਧਾ ਸਵਾਮੀ ਹੈਗਾ, ਇਹਦੀ ਮਿਸਾਲ ਹੈਗੀ, ਸੁਭਾ ਵੇਸ਼ ਉਹਦਾ ਹੈਗਾ। ਅਤੇ ਰਾਮ ਰਹੀਮ ਸਭ ਉਤਰੇ, ਇੱਦਾਂ ਦੇ ਜਿਹੜੇ ਰਾਮ ਰਹੀਮ ਅਤੇ ਜਿਹੜੇ ਰਾਧਾ ਸਵਾਮੀ ਵਰਗੇ ਨੇ, ਜੇ ਇਹ ਆਪਣੀ ਸਿਫਤਾਂ ਨਾ ਪਾਲਣ ਅਤੇ ਅਕਾਲ ਪੁਰਖ ਨੂੰ ਧਿਆਉਣ, ਉਹ ਸਾਰਾ ਉਤਰ ਜਾ ਕੇ ਉਤਰ ਕੇ ਫਿਰ ਉਹ ਨਿਆਰੇ ਹੋ ਜਾਣਗੇ। ਉਹ ਨਿਆਰੇ ਨਹੀਂ ਹੈਗੇ, ਉਹਨਾਂ ਦੇ ਮਗਰ ਚੇਲੇ ਲੱਗੇ ਹੋਏ ਨੇ। ਉਹ ਜਿਹੜੀ ਭੀੜੀ ਗਲੀ ਹੈਗੀ, ਉੱਥੋਂ ਤਾਂ ਇੱਕੋ ਹੀ ਲੰਘ ਸਕਦਾ ਹੈਗਾ, ਅੱਗੇ ਦੋ ਜਣੇ ਨਹੀਂ ਲੰਘ ਸਕਦੇ। ਅਤੇ ਇਸ ਕਰਕੇ ਨਾ ਉਹ ਆਪ ਜਾ ਸਕਦਾ ਅੰਦਰ, ਕਿ ਉਹਨੂੰ ਉਹਦੇ ਮਗਰ ਲੱਗੇ ਹੋਏ ਨੇ ਨਿਆਣੇ, ਉਹ ਜਿਹੜੇ ਚੇਲੇ ਲੱਗੇ ਹੋਏ ਨੇ ਉਹ ਕਿੱਥੇ ਲੈ ਕੇ ਜਾਊ ਫਿਰ। ਅਤੇ ਉਹ ਹੈਗਾ ਵੀ ਜਿੰਨਾ ਚਿਰ ਤੁਸੀਂ ਨਿਆਰੇ ਨਹੀਂ ਬਣਦੇ। ਸੁਭਾ ਵੇਸ਼ ਸਭ ਉਤਾਰੇ, ਉਹ ਜਿਹੜਾ ਬਣਾਇਆ ਨਾ ਪਖੰਡ, ਉਹ ਉਤਾਰੇ। ਦਰੇ ਗੱਲ ਪੈਰੇ ਖਿਮਾ ਸ਼ਿੰਗਾਰ, ਅਤੇ ਉਹ ਮਾਫ਼ੀ ਦਾ ਜਿਹੜਾ ਨਾ ਸ਼ਿੰਗਾਰ
ਪਾਵੇ ਵੀ ਲੋਕਾਂ ਨੂੰ ਕਹੋ ਵੀ ਮੈਨੂੰ ਮਾਫ਼ ਕਰੋ, ਮੈਂ ਨਹੀਂ ਤੁਹਾਡਾ ਹਿਸਾਬ ਕਿਤਾਬ ਦੇ ਸਕਦਾ ਅਕਾਲ ਪੁਰਖ ਨੂੰ। ਪਈਏ ਸਹੁਰੇ ਬਹੁਤ ਸੋਭਾ, ਏਦਾਂ ਦਾ ਆਦਮੀ ਜਿਹੜਾ ਹੋਵੇ ਜਾਂ ਨਿਆਰਾ ਬਣ ਜਾ, ਪਈਏ ਸਹੁਰੇ ਸਹੁਰੇ ਬਹੁਤ ਸੋਭਾ, ਪਾਏ ਤੇ ਪੂਜਾ ਕਰੇ ਸਭ ਸੰਸਾਰ। ਇਹ ਜਿਹੜਾ ਹੈਗਾ ਆਪਣਾ ਸੰਸਾਰ ਹੈਗਾ, ਇਹ ਸਹੁਰੇ ਘਰ ਹੈਗਾ ਨਾ, ਆਪਣਾ ਜਿਹੜਾ ਨਿੱਜ ਘਰ ਹੈਗਾ ਉਹ ਹੈਗਾ ਪਾਰ ਬ੍ਰਹਮ, ਉੱਥੋਂ ਰੂਹ ਆਈ ਨਾ ਨਿੱਜ ਘਰੋਂ, ਅਤੇ ਇਹ ਫਿਰ ਆਪਣੇ ਫਲੈਸ਼ ਨਾਲ ਮਿਲਦੀ ਹੈਗੀ, ਜਿਸਮ ਮਿਲਦਾ ਇਹਨੂੰ, ਜਿਸਮ ਮਿਲ ਕੇ ਤਾਂ ਇੱਥੇ ਰਹਿੰਦੀ ਹੈਗੀ ਰੂਹ, ਅਤੇ ਇਹ ਹੈਗਾ ਸਹੁਰੇ ਘਰ ਉਹਦਾ ਹੈਗਾ। ਇਹ ਜੀਜ਼ ਨੇ ਨਾ ਮਾਥਿਊ 19 ਵਿੱਚ ਇਹ ਮੈਰਿਜ ਦੱਸੀ ਹੈਗੀ ਕਿ ਫਾਰ ਦਿਸ ਰੀਜ਼ਨ ਦੀ ਮੈਨ ਲੀਵਜ਼ ਇਟ ਮਦਰ ਐਂਡ ਫਾਦਰ, ਮੈਨ ਹੈਗਾ ਸੋਲ, ਉਹ ਮਦਰ ਐਂਡ ਫਾਦਰ ਹੈਗਾ ਗੋਡ ਪਾਰ ਬ੍ਰਹਮ, ਉਹਨੂੰ ਛੱਡਦਾ ਹੈਗਾ ਟੂ ਮੈਰੀ ਹਿਜ ਵਾਈਫ, ਟੂ ਜੁਆਇਨ ਵਿਦ ਹਿਜ ਵਾਈਫ। ਵਾਈਫ ਹੈਗਾ ਜਿਸਮ ਫਲੈਸ਼, ਜਿਹੜਾ ਕਿ ਇਨ ਦੀ ਵੋਮ ਆਫ ਦੀ ਵੋਮੈਨ ਵਿੱਚ ਹੁੰਦਾ ਹੈ ਜਦੋਂ, ਅਤੇ ਉਦੋਂ ਫਿਰ ਜਦ ਆਰ ਨੋ ਮੋਰ ਟੂ ਬਟ ਵਨ ਪਰਸਨ, ਉਹ ਦੋ ਨਹੀਂ ਰਹਿ ਜਾਂਦੇ, ਇੱਕ ਪਰਸਨ ਬਣਦਾ ਹੈਗਾ। ਉਹ ਜਿਹੜੀ ਸੀ ਨਾ ਫਾਰਸੀ ਸੁੱਡੂ ਸੀ, ਉਹ ਦੂਜੀ ਮੈਰਿਜ ਕਹਿੰਦੇ ਸੀਗੇ, ਜਿਹੜੀ ਦੁਨਿਆਵੀ ਉਹ ਰੂਹਾਨੀ ਦੱਸਦਾ ਸੀਗਾ, ਉਹਨਾਂ ਨੂੰ ਕਨਫਿਊਜ਼ ਹੋ ਗਿਆ। ਇਸ ਕਰਕੇ ਜਿਹੜੀ ਚੀਜ਼ ਜਿਸਮ 'ਤੇ ਲੱਗਦੀ, ਰੂਹ 'ਤੇ ਉਲਟ ਲੱਗਦੀ ਹੈਗੀ। ਇਸ ਕਰਕੇ ਜਿਹੜਾ ਸੀ ਨਾ ਆਇਆ ਸੀ ਸੇਂਟ ਥੋਮਸ ਆਇਆ ਸੀਗਾ ਸਾਊਥ ਇੰਡੀਆ 'ਚ ਪ੍ਰਚਾਰ ਕਰਨ ਦੇ, ਬਾਹਮਣ ਉੱਥੇ ਦੇ ਸੀਗੇ, ਨਿਕੰਮੇ ਨਹੀਂ ਸੀ ਹੋਏ, ਉਹਨਾਂ ਕੋਲ ਸ਼ਰਮ ਸੀਗੀ, ਧਰਮ ਸੀਗਾ, ਅਤੇ ਉਹ ਆ ਕੇ ਉਹਨਾਂ ਨੂੰ ਪ੍ਰਚਾਰ ਕਰਦਾ ਜਦੋਂ, ਜਿਹੜੇ ਸੀਗੇ ਉਹਦੇ ਬ੍ਰਹਮ ਕੇ ਬੇਟੇ, ਬ੍ਰਹਮ ਕਾ ਬੇਟਾ ਤਦੇ ਬਣੇਗਾ। ਉਹਨਾਂ ਦੇ ਨਾਂ 'ਚ ਚਾਰ ਚੀਜ਼ਾਂ ਨਾ, ਮੁੰਡੇ ਦਾ ਨਾਂ, ਪੇ ਦਾ ਨਾਂ, ਪਿੰਡ ਦਾ ਨਾਂ, ਅਤੇ ਉਹਦਾ ਸਰ ਨੇਮ। ਇਹ ਚੋਂ ਨਾ ਫਿਰ ਉਹ ਬ੍ਰਹਮ ਕਾ ਬੇਟਾ ਬਣਦਾ, ਉਹਦੀ ਪਛਾਣ ਹੁੰਦੀ ਹੈ ਉਹ ਕੌਣ ਹੈਗਾ। ਜੇ ਕੋਈ ਮੰਦਾ ਕੰਮ ਕਰੂ, ਉਹ ਫਿਰ ਜਿਹਦੇ ਕੋਲ ਮੰਦਾ ਕੰਮ ਹੋਇਆ, ਉਹਨੇ ਜਾ ਕੇ ਉਹਦੇ ਪੇ ਦੇ ਕੋਲ ਕਹਿਣਾ ਵੀ ਤੇਰੇ ਮੁੰਡੇ ਨੇ ਆਹ ਕੰਮ ਕੀਤਾ, ਉਹਨੂੰ ਸ਼ਰਮ ਹੋਊਗੀ ਮੁੰਡੇ ਨੂੰ, ਮੁੰਡਾ ਇਸ ਕਰਕੇ ਚੰਗੇ ਕੰਮ ਕਰੇਗਾ, ਮੰਦੇ ਨਹੀਂ ਕਰੇਗਾ। ਜਿਹਦੇ ਕੋਲ ਸ਼ਰਮ ਹੈਗੀ ਉੱਥੇ ਧਰਮ ਹੈਗਾ, ਉੱਥੇ ਧਰਮ ਹੋਣ ਕਰਕੇ ਉੱਥੇ ਕੋਈ ਭਗਤ ਨਹੀਂ ਹੋਇਆ। ਅਤੇ ਉਹ ਇਹ ਬ੍ਰਹਮ ਕੇ ਬੇਟੇ ਹੋਣ ਕਰਕੇ ਸੇਂਟ ਥੋਮਸ ਉੱਥੇ ਗਿਆ ਸੀਗਾ, ਉਹਨੇ ਪ੍ਰਚਾਰ ਕੀਤਾ ਸੀ ਪਾਰ ਬ੍ਰਹਮ ਦਾ। ਹੁਣ ਜਿੱਦਾਂ ਮੈਂ ਦੱਸ ਰਿਹਾ ਵੀ ਉਹ ਮੈਰਿਜ ਵਿੱਚ ਹੈਗਾ, ਜਿੱਦਾਂ ਵੀ ਉਹ ਨੋ ਮੋਰ ਟੂ ਬਟ ਵਨ, ਉਹ ਜਿਹੜੇ ਆਮ ਲੋਕ ਹੈਗੇ ਉਹ ਤਾਂ ਕਨਫਿਊਜ਼ ਹੋ ਜਾਂਦੇ ਨੇ ਵੀ ਇਹ ਕੀ ਕਹਿੰਦਾ ਹੈਗਾ। ਮੈਰਿਜ ਦੇ ਬਾਅਦ ਤਾਂ ਦੋ ਹੀ ਹੁੰਦੇ ਨੇ, ਅਤੇ ਇਸ ਕਰਕੇ ਉਹਨੂੰ ਫਿਰ ਮਾਰ ਦਿੱਤਾ ਸੀ ਬਾਹਮਣਾਂ ਨੇ। ਸੁਹੇ ਵੇਸ਼ ਸਭਾਓ ਸਭੋ ਉਤਾਰੇ ਧਰੇ ਗੱਲ ਪੈਰੇ ਖਿਮਾ ਸ਼ਿਗਾਰ, ਉਹ ਆਪਣੀ ਛੱਡ ਦੇਵੇ ਸਾਰੀਆਂ ਚਿੱਤਰਾਈਆਂ, ਅਤੇ ਜਿਹੜਾ ਆਪਣੇ ਲੋਕਾਂ ਨੂੰ ਮਗਰ ਲਾਉਂਦਾ ਸੀਗਾ, ਇਹਦੇ 'ਚ ਤੁਸੀਂ ਨਿਆਰੇ ਬਣਨਾ, ਆਪ ਨਿਆਰੇ ਬਣਨਾ, ਦੂਜਿਆਂ ਨੂੰ ਨਿਆਰੇ ਪਾਉਣਾ। ਪਈਏ ਸਹੁਰੇ ਬਹੁ ਸੋਭਾ, ਇਹ ਸਹੁਰੇ ਘਰ, ਸਹੁਰੇ ਘਰ ਵਿੱਚ ਬਹੁਤ ਸੋਭਾ ਹੁੰਦੀ ਜਿਹੜਾ ਨਿਆਰਾ ਹੋਊਗਾ। ਪਾਏ ਤਿਸ ਪੂਜ ਕਰੇ ਸਭ ਸੰਸਾਰ, ਉਹਨੂੰ ਸਾਰਾ ਸੰਸਾਰ ਪੂਜਦਾ ਹੈਗਾ। ਉਹ ਰਲਾਈਏ ਕਿਸੇ ਦੀ ਨਾ ਰਲੇ, ਜਿਸ ਰਾਵੇ ਸਰਜਨ ਹਾਰੇ, ਸਰਜਨ ਹਾਰ ਉਹ ਜਿਹੜਾ ਆਦਮੀ ਹੈਗਾ ਜਿਹਨੂੰ ਸਤਿਗੁਰੂ, ਉਹ ਕਿਸੇ ਦੀ ਨਹੀਂ ਸੁਣਦਾ, ਕੋਈ ਉਹਨੂੰ ਕਹੇ ਕੁਛ, ਉਹਨੇ ਸੁਣਨਾ ਹੈਗਾ, ਜਿਹੜੀ ਚੀਜ਼ ਚੰਗੀ ਉਹਨੇ ਰੱਖਣੀ ਹੈਗੀ, ਜਿਹੜੀ ਮੰਦੀ ਉਹਨੇ ਦੂਏ ਕੰਨੋਂ ਕੱਢ ਦੇਣੀ ਹੈਗੀ। ਅਤੇ ਇਸ ਕਰਕੇ ਹੈਗਾ ਵੀ ਜਿਹੜਾ ਹੈਗਾ ਨਾ ਆਪਣੀ ਸਿੱਖ ਦੀ ਖੁਰਾਕ ਹੈਗੀ ਉਹ ਸ਼ਬਦ ਹੈਗਾ, ਸ਼ਬਦ ਉਹਨੇ ਇਸ ਕੰਨਾਂ ਨਾਲ ਸੁਣਨਾ ਹੈਗਾ, ਇਸ ਮੂੰਹ ਨਾਲ ਨਹੀਂ ਖਾਣਾ ਹੈਗਾ। ਅਤੇ ਇਸ ਕਰਕੇ ਉਹਦੀ ਖੁਰਾਕ ਹੈਗੀ ਸ਼ਬਦ, ਹਰ ਇੱਕ ਤੋਂ ਸੁਣਨਾ, ਦਿਲ 'ਤੇ ਲਿਜਾ ਕੇ ਉਹਨੂੰ ਉਹਦੇ 'ਤੇ ਪਰਖਣਾ, ਉਹਨੂੰ ਲੋਜੀਕਲੀ, ਜਿਹੜਾ ਚੰਗਾ ਹੈਗਾ ਰੱਖ ਲੈਣਾ, ਮੰਦਾ ਉਹਨੂੰ ਨਹੀਂ ਰੱਖਣਾ। ਅਤੇ ਇਸੇ ਲਈ ਜੀਜ਼ ਕਹਿੰਦਾ ਨਾ, ਅਨਲੈਸ ਯੂ ਈਟ ਦੀ ਫਲੈਸ਼ ਆਫ ਜੀਜ਼ ਐਂਡ ਡਰਿੰਕ ਦੀ ਬਲੱਡ ਆਫ ਕ੍ਰਾਈਸਟ, ਯੂ ਹੈਵ ਨੋ ਹਾਰਟ ਇਨ ਮੀ,
ਈਟਿੰਗ ਦੀ ਫਲੈਸ਼ ਆਫ ਜੀਜ਼ ਦਾ ਮਤਲਬ ਹੁੰਦਾ ਵੀ ਜਿਹੜਾ ਉਹਦੀ ਮੂੰਹ 'ਚੋਂ ਨਿਕਲੀ ਚੀਜ਼ ਹੈ ਉਹ ਕੰਨਾਂ ਨਾਲ ਸੁਣੋ। ਇਹ ਕੰਨ ਹੈਗਾ ਸਪਿਰਚੁਅਲ ਮਾਊਥ, ਦਿਲ 'ਤੇ ਲੈ ਕੇ ਜਾਓ, ਇਹ ਸਟੋਮਿਕ ਹੈਗਾ ਸਪਿਰਚੁਅਲ, ਫਿਰ ਮੂੰਹ 'ਚੋਂ ਉਚਾਰੋ ਆਪੇ। ਇਹਨੂੰ ਕਹਿੰਦੇ ਡਰਿੰਕਿੰਗ ਦੀ ਬਲੱਡ ਆਫ ਕ੍ਰਾਈਸਟ। ਇਹ ਨਹੀਂ ਕਿ ਜਿਹੜਾ ਬਣਾ ਲੈਂਦੇ ਤਾਂ ਡਰਿੰਕ ਕਰ ਲਏ ਤਾਂ ਉਹ ਕਰ ਲਏ। ਇਹ ਕ੍ਰਿਸਚੈਨਿਟੀ ਨਿਕੰਮੀ ਹੋਈ ਤਾਂ ਤਦੇ ਸਤਿਗੁਰੂ ਨਾਨਕ ਦੇਵ ਜੀ ਆਏ। ਮੁਹੰਮਦ ਨੇ ਵੀ ਉਹਦੇ, ਹਜ਼ਰਤ ਮੁਹੰਮਦ ਨੇ ਵੀ ਉਹਦੇ ਕਾਫੀ ਕੀਤਾ ਸੀ ਨਾ, ਵੀ ਉਹਦੇ ਜਿਹੜੇ ਮੁੱਲਾ ਸੀਗੇ ਅਤਿਆਚਾਰ ਕਰਦੇ ਸੀਗੇ। ਇਹ ਜਿਹੜਾ ਸਿੱਖ ਹੁੰਦਾ ਨਿਆਰਾ ਹੁੰਦਾ, ਜਿਹਨੇ ਕਹਿੰਦੇ ਨਾ ਸਿੱਖੀ ਨਿਆਰੇ ਲਈ ਹੈਗੀ, ਜੇ ਨਿਆਰਾ ਹੋਵੋਗੇ ਤਾਂ ਇਸ ਦਰਵਾਜ਼ੇ ਵਿੱਚ ਹੀ ਲੰਘੋਗੇ। ਜੇ ਇਸ ਦਰਵਾਜ਼ੇ ਮੋਖ ਦੁਆਰ ਹੈਗਾ, ਮੋਖ ਇਹ ਜੇ ਚੋਂ ਲੰਘੋਗੇ ਤਾਂ ਤਦ ਤੁਹਾਨੂੰ ਮੁਕਤੀ ਮਿਲੂਗੀ। ਹੈਗਾ ਆਪਣੇ ਪਾਰ ਬ੍ਰਹਮ ਦਾ ਬਗੀਚਾ, ਇਹਦੇ ਵਿੱਚ ਹੈਗਾ ਆਪਣੇ ਜਿਹੜੀ ਟਰੂ ਵਾਈਨ ਕ੍ਰਾਈਸਟ ਜੀ ਦੀ ਜਿਹੜੀ ਪਲਾਂਟ ਕੀਤੀ ਤੇ ਸਤਿਗੁਰੂ ਨਾਨਕ ਦੇਵ ਜੀ। ਉਹ ਰਲਾਏ ਕਿਸੇ ਨਾ ਰਲੇ, ਉਹ ਨਿਆਰਾ ਹੈਗਾ ਜਿਸ ਰਾਵੇ ਸਰਜਨ ਹਾਰ, ਜਿਹਨੂੰ ਉਹ ਅਕਾਲ ਪੁਰਖ ਪਰਮਾਤਮਾ ਉਹਨੂੰ ਦਿੰਦਾ ਹੈਗਾ ਨਾਮ ਰਾਵੇ, ਉਹਦੇ ਨਾਮ ਨਾਲ ਉਹਦਾ ਰੰਗਿਆ ਜਾਂਦਾ ਜਿਹੜਾ, ਉਹ ਫਿਰ ਕਿਸੇ ਦੇ ਨਾਲ ਨਹੀਂ, ਉਹ ਦੂਏ ਰੰਗ ਨਹੀਂ ਲੈਂਦਾ, ਉਹ ਖੁਦ ਆਪ ਨਿਆਰਾ ਹੁੰਦਾ, ਦੂਇਆਂ ਨੂੰ ਨਿਆਰਾ ਕਰਦਾ ਹੈਗਾ। ਨਾਨਕ ਗੁਰਮੁਖ ਸਦਾ ਸੁਹਾਗਣੀ ਜਿਸ ਅਵਨਾਸੀ ਪੁਰਖ ਪਤਾਰ। ਕਹਿੰਦੇ ਨਾਨਕ ਕਹਿੰਦੇ ਉਹ ਗੁਰਮੁਖ, ਗੁਰਮੁਖ ਦੋ ਅਰਥ ਹੈਗਾ, ਗੁਰ ਤੇ ਮੁਖ। ਗੁਰ ਹੁੰਦਾ ਆ ਕਹਿੰਦਾ ਨਾ ਸਵਾਲ ਕਰਨਾ, ਇਹਦਾ ਗੁਰ ਕੀ ਹੈਗਾ, ਗੁਰ ਹੈਗਾ ਫਾਰਮੂਲਾ, ਫਾਰਮੂਲਾ ਕੀ ਹੈਗਾ ਲੋਜੀਕਲ ਰੀਜਨਿੰਗ। ਮੁਖ ਹੈਗਾ ਮੂੰਹ, ਉਹ ਆਦਮੀ ਜਿਹੜਾ ਆਪਣੇ ਲੋਜੀਕਲੀ ਬੋਲਦਾ ਹੈਗਾ, ਜਿਹੜੇ ਕਿ ਆਹ ਹੈਗੇ ਨਾ ਗੁਰਮੁਖ। ਗੁਰਮੁਖ ਆਪ ਵੀ ਨਾਲੇ ਸੁਣਦਾ ਵੀ ਹੈਗਾ ਤੇ ਨਾਲੇ ਸੁਣਾਉਂਦਾ ਵੀ ਹੈਗਾ। ਸੁਣਨਾ ਈਟਿੰਗ ਦੀ ਫਲੈਸ਼ ਆਫ ਨਾਨਕ, ਸੁਣਾਉਣਾ ਡਰਿੰਕ ਦੀ ਬਲੱਡ ਆਫ ਕ੍ਰਾਈਸਟ। ਦੂਜਾ ਪਾਠ ਜਿਹੜਾ ਹੈ ਫਿਰ ਦੂਜੇ ਕਰਦਾ, ਇੱਕ ਹੋਰ ਵੀਡੀਓ ਬਣਾਉਣਾ। ਇਹ ਹੈਗਾ ਸੋਰੀ, ਨਾਨਕ ਗੁਰਮੁਖ ਸਦਾ ਸੁਹਾਗਣ। ਉਹ ਜਿਹੜਾ ਗੁਰਮੁਖ ਹੈਗਾ ਸਦਾ ਸੁਹਾਗਣ ਮੈਨਾ ਨਿਆਰਾ ਹੈਗਾ, ਜਿਸ ਅਵਨਾਸੀ ਪੁਰਖ ਬਤਾਰ। ਜਿਹੜਾ ਜਿਹੜਾ ਪੁਰਖ ਹੈਗਾ ਉਹ ਅਵਨਾਸੀ ਹੈਗਾ, ਜਿਹੜਾ ਕਿ ਗਰਕ ਹੋਣ ਵਾਲਾ ਨਹੀਂ ਹੈਗਾ, ਯਾਨੀ ਕਿ ਅਟਰਨਲ ਹੈਗਾ। ਪੁਰਖ ਬਤਾਰ ਉਹ ਉਹਦਾ ਖਸਮ ਹੈਗਾ, ਤੇ ਇਹ ਹੈਗਾ ਇਹਦਾ, ਉਹਨੇ ਉਹਦੀ ਕਰਨੀ ਹੈਗੀ, ਉਹਨੇ ਆਦਮੀ ਦੀ ਨਹੀਂ ਕਰਨੀ ਹੈਗੀ। ਜੋ ਆਦਮੀ ਕਹਿੰਦਾ ਹੈਗਾ ਉਹਨੇ ਸੁਣਨਾ ਹੈਗਾ, ਦਿਲ ਤੇ ਲਿਜਾ ਕੇ ਉਹਦੇ ਵਿਚਾਰ ਕਰਨਾ ਹੈਗਾ, ਜੇ ਚੰਗੀ ਤਾਂ ਕਰੇਗਾ ਆਪਣੇ ਉਹਦੇ ਜੇ ਹੁਕਮ ਦੇ ਵਿੱਚ ਹੈਗੀ, ਜੇ ਬੇਹੁਕਮੇ ਹੈਗੀ ਤਾਂ ਉਹਨੇ ਨਹੀਂ ਕਰਨੀ। ਤੇ ਇਸ ਲਈ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਇਹ ਹੈਗੀ ਇਹਦੀ ਵਿਆਖਿਆ, ਤਾਂ ਅੱਗੇ ਮੈਂ ਦੂਸਰੀ ਕਰਦਾ ਫਿਰ।